करोड़ा अरबा खरबा रुपया कठा हों और उस पैसे एक गरीब लोग वास्ते श्री गुरु रामदास जी के पवित्र नाम से एक हॉस्पिटल खड़ा किया गया जी भी इतने लोगों के इलाज होया कर पर उथे किवे एपी सिंह नाम का एक राक्षस एपी सिंह डॉक्टर एपी सिंह के नाम का मैं राक्षस कहता राक्षस और राक्षस बिरती का जरा बंदा वा अज मैं वीडियो वेखी सरदार तलबीर सिंह की वधिया गल है तलबीर सिंह जी उन्होंने ये मुद्दा जरा उठाया दोबारा उठाया मैं ते साल तो उठाउंदे आं मेरे ते 4 करोड़ रुपये का दावा भी किया श्रोमणी कमेटी वालों एक होर नवा चन्न चाढ़ दिता गया वो चन्न की चाढ़िया गया शर्म आवेगी सानू सुन के भी असि मतलब उस श्रोमणी कमेटी दे उस पंथ का मतलब उस जगह का हिस्सा वा भी जेड़े गरीबां दा लोड़वंदां दा मजलूमां दा इलाज करन वाले दे उपर केड़े केड़े केस दर्ज किते जा रहे ने इना दे उपर श्रोमणी कमेटी ने 4 करोड़ का दावा ठोकिया हॉस्पिटल गुरु रामदास पाशाह दे नां ते वल्ला जेड़ा हॉस्पिटल बनिया क्यों ठोकिया मैं 2 मिंट अगे गल करदा उस तो बाद 8 कई जगह ते इना ने जमानता जेड़िया ने अपनिया कराईया ने FIR करवाईया ने उन्होंने परचे करवाए इना ने जमानता कराईया ने हुण क्यों करवाए गए परचे जिस श्रोमणी कमेटी ने नवतेज सिंह गुगू ते 4 करोड़ का मुकदमान हानि का परचा दर्ज किया ओदा वकील घटो घट 20-25 लाख रुपए का होगा संगत जी सुन लियो वाहेगुरु जी का खालसा वाहेगुरु जी की फतेह पिछले लम्बे समय तो श्रोमणी गुरुद्वारा प्रबंधक कमेटी के माड़े कार्यकाल का समा चल रहा माड़े प्रबंधा दियां जिहड़ियां ने करतूतां जिहड़ियां ने लोकां दे सामने आ रहियां ने ओह भावें बरगाड़ी दे मसले तों लै लईए आपां सरसे वाले साध नूं माफ़ी दी लै लईए सिंघां नूं शहीद करन दी लै लईए ते हुणे हुणे रीसेंटली जिहड़ा मुद्दा एडा भखिया होया 328 सरूप गुरु ग्रंथ साहिब जी पातशाह दी बेअदबी जिहड़ी है इन्हां ने कीती उत्थे नाल नाल तुहानूं इक होर गल दस दिए भी श्रोमणी कमेटी वालों एक होर नवा चन्न चाढ़ दिता गया ओ चन्न की चाढ़िया गया शर्म आवेगी सानू सुन के भी असि मतलब उस श्रोमणी कमेटी दे उस पंथ का मतलब उस जगह का हिस्सा वा भी जेड़े गरीबां दा लोड़वंदां दा मजलूमां दा इलाज करन वाले दे उपर केड़े केड़े केस दर्ज किते जा रहे ने वीर नवतेज सिंह गुगू मेरे नाल बैठे ने इना दे उपर श्रोमणी कमेटी ने 4 करोड़ का दावा ठोकिया हॉस्पिटल गुरु रामदास पाशाह दे नां ते वल्ला जेड़ा हॉस्पिटल बनिया क्यों ठोकिया मैं 2 मिंट अगे गल करदा उस तो बाद 8 कई जगह ते इना ने जमानता जेड़िया ने अपनिया कराईया ने FIR करवाईया ने उन्होंने परचे करवाए इना ने जमानता कराईया ने हुण क्यों करवाए गए परचे जिस श्रोमणी कमेटी ने नवतेज सिंह गुगू ते 4 करोड़ का मुकदमान हानि का परचा दर्ज किया ओदा वकील घटो घट 20-25 लाख रुपए का होगा संगत जी सुन लियो इनू स्टडी करो ते फिर जो कोर्ट दे विच आपां किसे ते मान हानि का परचा पाउणा ते उत्थे भी घटो घट 15-20 लाख रुपया जमा कराउणा पैंदा 1 करोड़ दा जदों अहीं किसे ते मानहानि दा दावा पाउंदे आ ते घटो घट 3-4 लाख रुपये स्टाम लगदा ते 20 लाख रुपया घटो घट स्टाम लगे होणगे जेड़े गुरु दियां गोलकां विचों लगे ने हुण परचे काहदे होए भरा ते नवतेज सिंह गुगू ते काहदे परचे ते केड़ा मानहानि दा परचा पाया इस करके जदों वीर उत्थे सेवा करया करदा सी जां इत्थे करया करदा सी वीर अक्सर अपनी वीडियो च बोलदे अज्ज भी वीडियो सोशल मीडिया ते ने वी इन्हां ने गुरु रामदास पाशाह दे पवित्र नां ते बुच्चड़खाना खोलिया वल्लां दे विच जिथे एक मर जाए बंदा
ਡਾਕਟਰ ਕਹਿੰਦਾ 45,000 ਜਮਾ ਕਰਾ ਮੈਂ ਤੈਨੂੰ ਫੇਰ ਲਾਸ਼ ਦੇਵਾਂਗਾ ਮੈਂ ਕੱਲੀ ਕੱਲੀ ਵੀਡੀਓ ਵੀਰ ਜੀ ਮੈਨੂੰ ਭੇਜ ਲੈਂਦਾ ਮੈਂ ਚੁਣ ਚੁਣ ਕੇ ਨਾਲ ਪਾਉਂਗਾ ਉਸ ਤੋਂ ਬਾਅਦ ਤਨਖਾਹ ਵੀ ਜਿਹੜੀ ਗੁਰੂ ਦੀ ਗੋਲਕ ਆਉਂਦੀ ਹੈ ਡਾਕਟਰਾਂ ਦੀ ਬਿਲਡਿੰਗ ਵੀ ਗੁਰੂ ਦੀ ਗੋਲਕ ਤੋਂ ਬਣੀ ਆ ਤਨਖਾਹਾਂ ਵੀ ਗੁਰੂ ਦੀ ਗੋਲਕ ਬਿਲਡਿੰਗ ਗੁਰੂ ਦੀ ਗੋਲਕ ਤੇ ਹੁਣ ਇਥੋਂ ਤੱਕ ਵੀ ਹੁਣ ਹੱਲ ਹੋ ਗਿਆ ਕੱਲ ਇੱਕ ਵੀਰ ਆ ਕੋਈ ਤਲਵੀਰ ਸਿੰਘ ਵੀਰ ਜੀ ਨੇ ਉਹਨਾਂ ਨੇ ਉਥੇ ਕੱਲ ਨੂੰ ਧਰਨਾ ਲਾਉਣਾ ਕੱਲ ਮਤਲਬ ਕਿ 10 ਤਰੀਕ ਨੂੰ ਗੁਰੂ ਰਾਮਦਾਸ ਪਾਤਸ਼ਾਹ ਦਾ ਜਿਹੜਾ ਹਾਸਪਿਟਲ ਜਿਹਨੂੰ ਬੁੱਚਣਖਾਨਾ ਕਿਹਾ ਜਾਂਦਾ ਮਿੱਤੇ ਕਰ ਲਓ ਪਰਚਾ ਜਿਹਨੇ ਕਰਨਾ ਸ਼੍ਰੋਮਣੀ ਕਮੇਟੀ ਵਾਲੇ ਮੈਂ ਚੈਲੰਜ ਕਰਦਾ ਤੁਸੀਂ ਗੁਰੂ ਰਾਮਦਾਸ ਪਾਤਸ਼ਾਹ ਦਾ ਨਾਂ ਅਪਮਾਨ ਕਰ ਰਹੇ ਹੋ ਜਦੋਂ ਉਥੋਂ ਗਰੀਬ ਨਿਕਲਦਾ ਰੋਂਦਾ ਤਾਹਾਂ ਮਾਰਦਾ ਹਾਹ ਦਾ ਨਾਰਾ ਮਾਰਦਾ ਇੱਥੇ ਆ ਕੇ ਜਦੋਂ ਆਪਣਾ ਇਲਾਜ ਕਰਦਾ ਨਵਤੇਜ ਅੰਮ੍ਰਿਤ ਦਿਖਾਉਣਾ ਹੀ ਆ ਠੀਕ ਹੈ ਕਿ ਉਹਨਾਂ ਨੇ ਇੱਕ ਗੁਰੂ ਦੀ ਗੋਲਕ ਤੋਂ ਚੱਲਣ ਵਾਲਾ ਹਸਪਤਾਲ ਜਿਹੜਾ ਬਿਲਕੁਲ ਉਥੇ ਮਰੀਜ਼ ਗਿਆ ਔਰ ਉਥੋਂ ਮਰੀਜ਼ ਨੂੰ ਬਾਹਰ ਕੱਢ ਦਿੱਤਾ ਜਾਂਦਾ ਰਾਤ ਨੂੰ ਰਾਤ 10 ਵਜੇ ਹਾਕੀ ਦੀ ਪਲੇਅਰ ਬਾਹਰ ਕੱਢੀ ਔਰ ਉਹ ਵਿਚਾਰੀ ਸਾਡੇ ਕੋਲ ਆਈ ਔਰ ਦੇਖੋ ਵੀਰ ਜੀ ਇਹੀ ਤਾਂ ਕਹਿਣਾ ਹੀ ਆ ਕਿ ਗੁਰੂ ਦੀ ਗੋਲਕ ਤੋਂ ਦਰਬਾਰ ਸਾਹਿਬ ਜਿਹੜੀ ਗੁਰੂ ਦੀ ਗੋਲਕ ਹੈ ਜਿੰਨੇ ਇਤਿਹਾਸਿਕ ਗੁਰਦੁਆਰਾ ਸਾਹਿਬ ਨੇ ਸਾਰਿਆਂ ਦੀ ਗੋਲਕ ਤੋਂ ਕਰੋੜਾਂ ਅਰਬਾਂ ਖਰਬਾਂ ਰੁਪਇਆ ਇਕੱਠਾ ਹੁੰਦਾ ਔਰ ਉਸ ਪੈਸੇ ਦੇ ਵਿੱਚੋਂ ਇੱਕ ਗਰੀਬ ਲੋਕਾਂ ਵਾਸਤੇ ਸ੍ਰੀ ਗੁਰੂ ਰਾਮਦਾਸ ਜੀ ਦੇ ਪਵਿੱਤਰ ਨਾਂ ਤੇ ਇੱਕ ਹਸਪਤਾਲ ਖੜਾ ਕੀਤਾ ਗਿਆ ਜੀ ਵੀ ਇੱਥੇ ਲੋਕਾਂ ਦੇ ਇਲਾਜ ਹੋਇਆ ਕਰਨਗੇ ਪਰ ਉਥੇ ਕਿਵੇਂ ਏਪੀ ਸਿੰਘ ਨਾਮ ਦਾ ਇੱਕ ਰਾਕਸ਼ਸ ਏਪੀ ਸਿੰਘ ਡਾਕਟਰ ਏਪੀ ਸਿੰਘ ਦੇ ਨਾਮ ਦਾ ਮੈਂ ਉਹਨੂੰ ਰਾਕਸ਼ਸ ਕਹਿੰਦਾ ਰਾਕਸ਼ਸ ਉਹ ਰਾਕਸ਼ਸ ਬਿਰਤੀ ਦਾ ਜਿਹੜਾ ਬੰਦਾ ਵਾ ਉਹ ਅੱਜ ਮੈਂ ਵੀਡੀਓ ਵੇਖੀ ਸਰਦਾਰ ਤਲਵੀਰ ਸਿੰਘ ਦੀ ਵਧੀਆ ਗੱਲ ਹੈ ਤਲਵੀਰ ਸਿੰਘ ਜੀ ਉਹਨਾਂ ਨੇ ਇਹ ਮੁੱਦਾ ਜਿਹੜਾ ਉਠਾਇਆ ਦੁਬਾਰਾ ਉਠਾਇਆ ਮੈਂ ਤੇ ਸਾਲ ਤੋਂ ਉਠਾਉਣ ਡਿਆ ਮੇਰੇ ਤੇ 4 ਕਰੋੜ ਰੁਪਏ ਦਾ ਦਾਵਾ ਵੀ ਕੀਤਾ ਔਰ ਇੱਕ FIR ਵੀ ਕੀਤੀ ਆ ਪਰ ਚਲੋ ਦੇਰ ਆਏ ਦਰੁਸਤ ਆਏ ਹੁਣ ਇਹਨਾਂ ਦੇ ਆਪਣੇ ਲੋਕ ਹੀ ਇਹਨਾਂ ਦੇ ਸਿਰ ਚ ਜੁੱਤੀਆਂ ਮਾਰਨ ਲੱਗ ਪਏ ਹੁਣ ਇਹਨਾਂ ਦੇ ਆਪਣੇ ਲੋਕ ਹੀ ਆ ਡਾਕਟਰ ਏਪੀ ਸਿੰਘ ਦੇ ਸਿਰ ਚ ਜੁੱਤੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਸ਼੍ਰੋਮਣੀ ਕਮੇਟੀ ਵਾਲਿਓ ਤੁਹਾਡੇ ਸਿਰ ਚ ਸਵਾਹ ਬਹੁਤ ਪੈ ਗਈ ਆ ਇਹਨੂੰ ਤੁਹਾਡੇ ਇਸ ਬੁੱਚੜ ਨੂੰ ਕੱਢੋ ਉੱਥੋਂ ਚਲੋ ਛੱਡੋ ਪਰ ਜਿਹੜਾ ਤੁਸੀਂ 4 ਕਰੋੜ ਦਾ ਮਾਨਹਾਨੀ ਦਾ ਵੀ ਨਵਤੇਜ ਸਿੰਘ ਜੀ ਤੇ ਪਾਇਆ ਇਹ ਤੁਹਾਨੂੰ ਹੁਣ ਇਹਦਾ ਹਰਜਾਨਾ ਭਰਨਾ ਪੈਣਾ ਜਿਹੜਾ ਗੁਰੂ ਦੀਆਂ ਗੋਲਕਾਂ ਵਿੱਚ ਤੁਸੀਂ ਉੱਥੇ ਅਸਥਾਨ ਲਾਏ ਨੇ ਵੀ ਇੱਕ ਗਰੀਬ ਦੇ ਹਸਪਤਾਲ ਦੇ ਵਿੱਚੋਂ 4 ਕਰੋੜ ਰੁਪਇਆ ਤੁਸੀਂ ਕੱਢ ਕੇ ਲੈ ਕੇ ਜਾਣਾ ਸੋ ਮੈਂ ਇਹ ਬੇਨਤੀ ਕਰਦਾ ਸਾਰੀ ਸਿੱਖ ਸਮਾਜ ਨੂੰ ਵੀ ਜਲਦੀ ਆਪਾਂ ਇਕੱਠੇ ਹੋ ਕੇ ਇਸ ਚੀਜ਼ ਦੇ ਉੱਪਰ ਜਾ ਕੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਜਿਹੜਾ ਉਹ ਕਹਿਣਾ ਫਿਰ ਗੁਰੂ ਰਾਮਦਾਸ ਪਾਤਸ਼ਾਹ ਦੇ ਨਾਂ ਤੇ ਮੈਂ ਵੀ ਕਹਿਣ ਲੱਗਾ ਗੁਰੂ ਰਾਮਦਾਸ ਪਾਤਸ਼ਾਹ ਦੇ ਨਾਂ ਤੇ ਤੁਸੀਂ ਹਸਪਤਾਲ ਨਹੀਂ ਚਲਾ ਰਹੇ ਤੁਸੀਂ ਬੁੱਚੜਖਾਨਾ ਖੋਲਤਾ ਜਿੱਥੇ ਗਰੀਬਾਂ ਨੂੰ ਛਿੱਲ ਰਹੇ ਹੋ ਲੁੱਟ ਰਹੇ ਹੋ ਕਰ ਲਓ ਪਰਚਾ ਮਿਲਤੇ ਵੀ ਤੇ ਮੈਂ ਜਿਹੜੀ ਬੇਨਤੀ ਕਰ ਰਿਹਾ ਅਸੀਂ ਉਹ ਵੀ ਘੇਰਨਾ ਜਾ ਕੇ ਉੱਥੇ ਤੇ ਸਾਰੀ ਸੰਗਤ ਇਕੱਠੀ ਰਵੇ ਜੇ ਸ਼੍ਰੋਮਣੀ ਕਮੇਟੀ ਨੇ ਬੰਦਿਆਂ ਵਾਂਗੂ ਕੰਮ ਨਾ ਕੀਤੇ ਤੇ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਇਸ ਗੱਲ ਦਾ ਹਰਜਾਨਾ ਭਰਨਾ ਪੈਣਾ ਤੇ ਆਹ ਛੋਟੀ ਜਿਹੀ ਵੀਡੀਓ ਇੱਧਰ ਲੱਗੇ ਕਰੇ ਥੋੜ੍ਹਾ ਜਿਹਾ ਹੋਰ ਸਿਰਫ ਸੁਣ ਲੱਗੇ ਲੈ ਉਹ ਮੈਂ ਆਹ ਇੱਕ ਸਲੀਅਤ ਤੁਹਾਨੂੰ ਵਿਖਾਉਣ ਲੱਗਾ ਰਾਤ ਕੱਢੀ ਆ ਜਨਾਨੀ ਹਸਪਤਾਲ ਚੋਂ ਪੈਸੇ ਨਾ ਹੋਣ ਕਰਕੇ ਸ੍ਰੀ ਗੁਰੂ ਰਾਮਦਾਸ ਜੀ ਦੇ ਪਵਿੱਤਰ ਨਾਂ ਤੇ ਜਿਹੜਾ ਇਹਨਾਂ ਨੇ ਵੱਲਾ ਵਿਖੇ ਹਸਪਤਾਲ ਖੋਲਿਆ ਆਪਣਾ ਕੀ ਪ੍ਰੋਬਲਮ ਕੀ ਅਸੀਂ ਤੁਹਾਡਾ ਵਿਆਹ ਹੋਇਆ ਅੱਛਾ ਚਲੋ ਠੀਕ ਹੈ ਠੀਕ ਹੈ ਕੀ ਤਕਲੀਫ ਕੀ ਹੈ ਭੈਣ ਜੀ ਦੁੱਖ ਕੀ ਹੈ ਦਰਦ ਹੋ ਰਹੀ ਆ ਦਰਦ ਹੁੰਦੀ ਹੈ ਤੁਸੀਂ ਆਪਣੇ ਇਲਾਜ ਵਾਸਤੇ ਕੋਈ ਬੇਨਤੀ ਕਰਨਾ ਚਾਹੁੰਦੇ ਹੋ ਮਦਦ ਵਾਸਤੇ ਆ ਚੀਜ ਵੇਖ ਕੇ ਮੈਂ ਵੀਰਿਓ ਹੁੰਦਾ ਕੀ ਸੀਗਾ ਇੱਥੇ ਮੈਂ ਉਹਨਾਂ ਪੁਲਿਸ ਅਫਸਰਾਂ ਨੂੰ ਵੀ ਪਰਚਾ ਕੀਤਾ ਪਿੱਛੇ ਜੇ ਕਿਹਨੇ ਵੀਡੀਓ ਪਾਈ ਆ ਵੀਡੀਓ ਪਾਉਣ ਦਾ ਮੇਰੇ ਤੇ ਪਰਚਾ ਮਰੀਜ਼ ਮੇਰੇ ਕੋਲ ਆਇਆ ਰਾਤ 10 ਵਜੇ ਮਰੀਜ਼ ਨੂੰ ਬਾਹਰ ਕੱਢਿਆ ਮਰੀਜ਼ ਮੇਰੇ ਕੋਲ ਆਇਆ ਮੈਂ ਉਹਦਾ ਇਲਾਜ ਕਰਾਇਆ ਤੇ ਮੇਰੇ ਉੱਤੇ ਹੀ ਪਰਚਾ ਉਹ 4 ਕਰੋੜ ਦਾ ਮਾਨਹਾਨੀ ਦਾ ਦਾਵਾ ਵੱਖਰਾ ਪਾਇਆ 4 ਕਰੋੜ ਦਾ ਦਾਵਾ ਕਾਹਦਾ
ਵੀ ਸਾਡੇ ਹਸਪੀਟਲ ਦੇ ਖਿਲਾਫ ਹੀ ਬੋਲਦਾ ਵੀ ਕਿਸੇ ਤਰੀਕੇ ਚੁੱਪ ਕਰ ਜੇ ਔਰ ਆਹ ਜਿਹੜਾ ਡਾਕਟਰ ਏ ਪੀ ਸਿੰਘ ਆ ਇਹ ਮੈਂ ਜਿੰਨੇ ਸਮਾਜ ਸੇਵਕ ਵੀਰ ਨੇ ਜਿੰਨੇ ਸਮਾਜ ਚਿੰਤਕ ਵੀਰ ਨੇ ਜਿੰਨੇ ਸੋਸ਼ਲ ਮੀਡੀਆ 'ਤੇ ਐਕਟਿਵ ਲੋਕ ਹਨ ਮੈਂ